अज कि मैं चुप जी बैठी हाँ, कोई बात तो सुना दे। बात लै पुत, बात सुना दिनी आ। एक सी राजा ते एक सी भई ओदी रानी। ले भुआ, हर बारी राजे राणे वाली कहानी सुनाने हो, मैं तो कोई भुआ वाली कहानी सुना। पुत भू वाली तो कोई कहानी नहीं हैगी, राजे राणी वाली होंदियां ने सारियां कहानियां। तो ले भुआ, ऐ थोड़ी हुंदा, कोई तो कहानी होगी भुआ वाली। माँ तू इत्थे बैठी की करी जानी आ, मैं तैनू बाहर लभी जाना। कुछ नहीं पता, बस कोई पै गई सी। जानता माँ मैं तेरे हुई ना, इत्थे बैठी डुसकी जानी आ, नाले पिछे की लुकोई जानी आ। किदी फोटो है? कुछ नहीं पुत, मैं की लुकाउणा है। मामे दी माँ जदों तेरे त्यौहार चलन लग जाते ने, तू मामे की फोटो चक के रोन लग जानी है। माँ जे रोना दुख घटते होंगे तो सारी दुनिया रोना लग जाती आपके दुख दूर करने वास्ते। जे तेन लगता ना भी रोना तेरे दुख दूर हो जाएंगे, लै तेरे नाल मैं रोन लग जाना। आंढ गुआंढ नूं इकट्ठा कर लैना मैं, तू भी इत्थे आके रोन लग जाएंगे जे तेरा रोन नाल दुख दूर होंदा। माँ मैं मनदा मामा अज दुनिया ते नहीं हैगा, पर मामे का परिवार तो हैगा ना, मामी तो हैगी आ। जे तेरा जी करदा आपां जाके मिल आउणे उहनां नूं। पर तू एक गल सोच माँ, हुण मामे का मुंडे का जी नहीं करता मिलन नूं, उहनां नूं नहीं पता भी साडी भी कोई भूआ हैगी आ, भी जाके उहनूं मिल आईए। पर देख ला अज तक फोन भी किया उहनां ने तैनूं। मामे नाल ही हुंदे ने नानके माँ, पिछों फिर कोई नहीं किसी पुछता। नहीं नहीं पुत, तेरी मामी बहुत चंगी है। अच्छा जे मामी चंगी है माँ फिर हंजू पूंज है कर। चल फिर खड़ी हो, आपां हुणे नानके चलते हैं। जदों अपने जांदियां नूं तेरे भतीजा भतीजी तेनूं पैरां नूं पाए ना, ते भरजाई ने तेनू घुट के पई प्यार दी जफ्फी, तेरे सारे दुख दूर हो जाएंगे माँ। चल माँ खड़ी हो, पूंज अखा। चल माँ आप चलिए। मेरी गल तो सुन ले, आए का तू करती है, मैं तो तेनू कुछ कहा भी नहीं है। तू तुरदी लग तेरिया सुनिया हुई ने, कहा नाले ना कहा, बहुत चला ली ते लंबरदारी। हाय हाय नी चंद्रिए, ऐ क्यों करती है, की हो गया जे मेरा भरा नहीं रहा है इस दुनिया ते। ओदी फुलवाड़ी तो हैगी है, ओदे जान नाले इस घर चो मेरा हिस्सा तो नहीं मुक गया। मुक गए तेरे सास गिरी इस घर चो, मुड़ के इस घर की झाकी ना तुरदी लग। ना गरजीत नौहां नालों कदे मास टुटे, ना तू याद कर जो तू ब्याही आई सी, किन्ने चावां ते शगनां नाल तेनू मैं गड्डी चो लाया सी, तू ओ दिन किवें भुल गई। गल सुन मेरी, मेरे तां जिहड़ा याद है कुछ याद है, तू एक गल याद रखी, मुड़ के इस घर की ना झाकी ना, शकलां दिखाई मुड़ के कदे। Bye.
की हो गया मां हूं फिर बैठ के रोन लग गई हर रोनी तू आ ते बिचो बिच खत्म मैं हो जाए ना की गल होगी मां हूं दसता दे मैनू पता बिचो गल कोई होर आ जिहड़ी तेरे कालजे च सल करी बैठी आ बोल मां दस मैनू की गल आ मैनू दसता दे तेरे बगदे हंझों नू मैं किवें रोक सकदा बोल मां जे मेरे बस च होवे ना गल तेरे हंझों नू मैं आप अपनाला मां अपनाला मैं बोल मां तू सच के नानके नाने नानियां ते मामे नाल ही हुंदे ने ਸੋਚੀ ਜਾਂਦਾ ਪੁੱਤ ਉਹ ਮਾਤਾ ਉਹਦਾ ਪ੍ਰਾਪਰਟੀ ਡੀਲਰ ਜਿਹਦਾ ਫੋਨ ਆਇਆ ਸੀਗਾ ਅੱਛਾ ਉਹ ਕਹਿੰਦਾ ਇੱਕ ਕਿੱਲਾ ਮਿਲਦਾ ਹੈ ਹੈ ਹਾਂ ਜੇ ਆਪਾਂ ਲੈ ਲਈਏ ਖੇਤ ਦੇ ਨਾਲ ਲੱਗਦਾ ਵੱਟ ਨਾਲ ਵੱਟ ਬਾਲੀ ਵਧੀਆ ਗੱਲ ਹੈ ਉਹ ਮਾਤਾ ਉਹਦੇ ਵਾਸਤੇ ਤੈਨੂੰ ਪਤਾ ਹੀ ਹੈ ਵੀ ਪੈਸਿਆਂ ਦਾ ਵੀ ਥੋੜ੍ਹਾ ਜੁਗਾੜ ਕਰਨਾ ਪਊ ਮੈਂ ਸੋਚਦਾ ਜੇ ਬਾਹਰਲਾ ਜਿਹੜਾ ਪਲਾਟ ਹੈ ਆਪਣਾ ਪਲਾਟ ਵੇਚ ਦਈਏ ਕੁਛ ਕੁ ਪੈਸੇ ਆਪਾਂ ਇੱਧਰ ਉੱਧਰੋਂ ਕਰ ਲਾਂਗੇ ਕੋਈ ਨਾ ਜੇ ਘਟੇ ਵਧੇ ਤਾਂ ਮੈਂ ਤੇਰੇ ਮਾਮੇ ਨੂੰ ਪੁੱਛ ਲੈਣੀ ਚਾਰ ਪੈਸੇ ਤੈਨੂੰ ਕੀ ਲੱਗਦਾ ਮਾਂ ਮਾਮੇ ਨੂੰ ਪੁੱਛਣਾ ਠੀਕ ਰਹੂ ਕਿਉਂ ਪੁੱਤ ਔਖੇ ਟਾਈਮ 'ਚ ਰਿਸ਼ਤੇਦਾਰੀ ਕੰਮ ਆਉਂਦੇ ਹੁੰਦੇ ਨੇ ਅਤੇ ਨਾਲੇ ਜੇ ਤੇਰਾ ਮਾਮਾ ਨਹੀਂ ਖੜੂ ਫਿਰ ਹੋਰ ਕੌਣ ਖੜੂ ਕੁਛ ਨਹੀਂ ਹੁੰਦਾ ਮੈਂ ਉਹਨੂੰ ਪੁੱਛ ਲੂੰਗੀ ਅਤੇ ਆਪਾਂ ਸਮਾਂ ਵਧੀਆ ਹੈਗਾ ਜੇ ਬਣਦਾ ਹੈਗਾ ਨਾਲ ਲੱਗਦੀ ਤਾਂ ਜ਼ਮੀਨ ਲੈ ਲੈਣੀ ਚਾਹੀਦੀ ਆ ਹਾਂ ਮਾਤਾ ਮੈਂ ਵੀ ਸੋਚੀ ਜਾਂਦਾ ਹਾਂ ਮੰਮੀ ਚਾਹ ਤਾਂ ਵਿਆਹ ਦਿਓ ਲੈ ਸੱਚ ਅਸੀਂ ਤਾਂ ਯਾਦ ਆਇਆ ਇਹਦੇ ਵਿਆਹ ਵੇਲੇ ਵੀ ਤਾਂ ਲੋੜ ਹੈ ਉਹੀ ਕਿੱਲਾ ਵੇਚ ਕੇ ਤੇ ਵਿਆਹ ਤੇ ਲਾ ਦੇਵਾਂਗੇ ਲੈ ਮੰਮੀ ਤੁਸੀਂ ਮੇਰੇ ਵਿਆਹ ਦੀਆਂ ਗੱਲਾਂ ਨਾ ਕਰਿਆ ਕਰੋ ਲੈ ਉਹ ਸਾਡੀ ਜ਼ਿੰਮੇਵਾਰੀ ਹੈ ਤੂੰ ਵਿਆਹਣੀ ਤਾਂ ਪਏਂਗੀ ਉਹ ਲੈ ਮਾਤਾ ਚੱਕ ਚਾਹ ਨਹੀਂ ਨਹੀਂ ਵੀਰੇ ਹਾਲੇ ਮੈਂ ਵਿਆਹ ਨਹੀਂ ਕਰਾਉਣਾ ਮੈਂ ਤਾਂ ਹਾਲੇ ਪੜ੍ਹਾਈ ਕਰ ਲਈ ਉਹ ਚੰਗਾ ਚੰਗਾ ਕਰ ਲਈ ਪੜ੍ਹਾਈ ਪਹਿਲਾਂ ਜਿਹੜੇ ਗੱਡੇ ਜਾਨ ਫਸੀ ਹੈ ਉਹ ਤਾਂ ਨਿਬੇੜ ਲਾ ਮੈਂ ਹਾਂ ਉਹ ਸੀਰਤ ਤੇ ਤੂੰ ਇੱਕ ਸਲਾਹ ਲੈਣੀ ਸੀ ਹਾਂਜੀ ਦੱਸੋ ਉਹ ਨਾ ਖੇਤ ਦੇ ਨਾਲ ਲੱਗਦਾ ਇੱਕ ਕਿੱਲਾ ਹੋਰ ਮਿਲਦਾ ਆਪਾਂ ਨੂੰ ਜ਼ਮੀਨ ਦਾ ਕਿਉਂ ਨਾ ਆਪਾਂ ਲੈ ਲਈਏ ਜਦੋਂ ਸਲਾਹ ਦੇਣ ਵਾਲੀ ਮੈਂ ਬੈਠੀ ਹਾਂ ਸੀਰਤ ਤੋਂ ਸਲਾਹ ਕਾਹਦੀ ਪੁੱਤ ਉਹ ਲੈ ਮਾਤਾ ਉਹ ਵੀ ਜ਼ਿੰਮੇਵਾਰ ਹੈ ਇਸ ਘਰ ਦੀ ਨੂੰਹ ਹੈ ਹੈਂ ਮੇਰੇ ਘਰ ਵਾਲੀ ਹੈ ਬਸ ਜੇ ਉਹ ਤੋਂ ਨਹੀਂ ਸਲਾਹ ਲਊਂਗਾ ਮੈਂ ਭਲਾ ਹੋਰ ਕਿਤੋਂ ਲਊਂਗਾ ਗੱਲ ਤਾਂ ਕਰ ਲੈਣੀ ਚਾਹੀਦੀ ਹੈ ਗੱਲ ਕਰਨ ਵਾਲੀ ਮੈਂ ਬੈਠੀ ਹਾਂ ਤੂੰ ਤਾਂ ਜਮਾਂ ਹੀ ਆਪਦੇ ਪਿਓ ਵਰਗਾ ਹੀ ਨਿਕਲਿਆ ਉਹ ਵੀ ਸਲਾਹ ਲੈਂਦਾ ਕਿਹਦੀ ਲੈਂਦਾ ਆਪਦੀ ਭੈਣ ਦੀ ਤੇਰੀ ਭੂਆ ਦੀ ਸਲਾਹ ਲੈਂਦਾ ਫਿਰ ਬੇਕਾਰ ਜੇ ਸੌਦੇ ਕਰਕੇ ਬਹਿ ਜਾਂਦਾ ਨਾਲੇ ਮੰਦੀ ਮੀਆਂ ਬੀਬੀ ਦੀ ਸਲਾਹ ਬਣਨੀ ਚਾਹੀਦੀ ਆ ਪਰ ਮੈਂ ਲੈ ਫਿਰ ਉਹੀ ਤਾਂ ਗੱਲ ਹੈ ਤੂੰ ਕਹੀ ਜਾਂਦੀ ਮੀਆਂ ਬੀਬੀ ਦੀ ਸਲਾਹ ਬਣਨੀ ਚਾਹੀਦੀ ਹੈ ਉਹੀ ਤਾਂ ਮੈਂ ਬਣਾਉਂਦਾ ਸੀ ਹੈ ਭਾਈ ਤੇਰੇ ਪਿਓ ਦੇ ਤਾਂ ਸਿਰ 'ਤੇ ਮਾਂ ਹੈ ਨਹੀਂ ਸੀ ਤੇਰੇ ਸਿਰ 'ਤੇ ਤਾਂ ਮੈਂ ਬੈਠੀ ਹਾਂ ਉਹ ਚੱਲ ਚੰਗਾ ਗਲਤੀ ਹੋ ਗਈ ਭਾਈ ਤੁਹਾਡੀ ਸਲਾਹ ਹੈਗੀ ਹੈ ਚੱਲ ਲੈ ਲੈਂਦੇ ਹਾਂ ਸੀਰਤ ਫਿਰ ਆਪਾਂ ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉਵੇਂ ਕਰ ਲਓ ਉਹ ਮੈਂ ਤਾਂ ਪੁੱਛਦਾ ਸੀ ਉਹ ਪਲਾਟ ਇਹਦੇ ਨਾਮ ਹੈ ਮੈਂ ਚੱਲ ਵੇਚ ਦਾਂਗੇ ਚੱਲ ਕੋਈ ਨਾ ਸੀਰਤ ਕਿੱਲਾ ਵੀ ਤੇਰੇ ਨਾਲ ਪਾ ਦਾਂਗੇ ਫਿਰ ਹੈ ਚਲੋ ਜੀ ਮੈਂ ਰੋਟੀ ਬਣਾ ਲਾਂ ਹਾਂ ਬਣਾ ਲੈ ਕਰਦਾ ਫਿਰ ਮੈਂ ਮਾਂ ਉਹ ਪ੍ਰਾਪਰਟੀ ਡੀਲਰ ਨਾਲ ਹੀ ਕਰਦਾ ਗੱਲ ਕਰ ਲੈ ਪੁੱਤ ਇਹ ਤਾਂ ਛੇਤੀ ਕਰ ਲੈ ਤਾਂ ਵਧੀਆ ਠੀਕ ਹੈ ਕੰਮ ਠੀਕ ਹੈ ਭਾਬੀ ਦੇਖੀ ਮੇਰੇ ਨੂੰ ਸਮਝਾ ਲਓ ਨਾ ਮੇਰੇ ਵਿਆਹ ਦੀਆਂ ਗੱਲਾਂ ਕਰੀ ਜਾਂਦੇ ਨੇ ਮੈਂ ਨਹੀਂ ਹਲੇ ਵਿਆਹ ਕਰਾਉਣਾ ਅੱਛਾ ਹਾਂ ਕਿਉਂ ਨਹੀਂ ਕਰਾਉਣਾ ਵਿਆਹ ਬਸ ਮੈਂ ਨਹੀਂ ਹਲੇ ਵਿਆਹ ਕਰਾਉਣਾ ਹੈਗਾ ਮੈਂ ਤਾਂ ਤੁਹਾਡੇ ਸਾਰਿਆਂ ਕੋਲ ਹੀ ਰਹਿਣਾ ਹਲੇ
आहो आहो तू नहीं कराना ब्याह, मैं भी यही कहती होंगी सी भी मैं ब्याह नहीं कराना, पर मैनू ब्याह कराना पिया। शायद हरेक कुड़ी यही सोचती है भी मैं ब्याह नहीं कराना, अपना पेका घर नहीं छड़ना, पर एक ना एक दिन उन्हें ब्याह तो कराना ही पैंदा। शायद ये तो जगदी रीत है, ब्याह तो सारे नु ही कराना पैंदा। सियाने कहते नहीं होंगे भी कुड़ी का पक्का घर तो उहदा सहुरा परिवार ही होंदा। पेका घर तो सिर्फ हसन खेडन लई होंदा, असली जिंदगी तो सहुरे घर आके पता लगती है भी की जिंदगी है। लै भाभी तू तो इमोशनल हो गई, मैं तो तेरे नाल मजाक करी जाती सी, कोई ना करा लूँगी ब्याह, हुण तुसीं रोण ना लग जाओ। ना ना पुत, रोना तो कानू मैं, खुश हाँ मैं इत्थे, पर जदों कदे ना पेके दी या सहुरे परिवार दी या विआह शादियां दी गल चलदी है ना, तो मैनू मेरा पेका घर याद आ जांदा, किवें वीरे उहनां नाल मैं खेडदी हुंदी सी, किन्ने सोहणे दिन सी। चल छड, केड़ियां गल्लां च तू मैनू पाता, मैं फटाफट ना रोटी बना दा, नहीं तो तेरा वीरा बोलूगा। चल मैनू दो क भांडे मांज के दे दे, इन्ने मैं रोटी लावां। पिंड मिला लिया। पिंड मिला लिया मां, क्यों? ओ ना वीरे, कल साडी ना गल जी चलदी सीगी ते भाभी दी अखां च ना पानी आ गया, मैनूं लगदा भाभी दा इत्थे जी नहीं लगदा। ओए नहीं कमलीए, जी तां उहदा लग्गिया होऊ इत्थे, उहीं बस याद तां आ जांदी आ पेक्या दी। मैं करूंगा कोई नहीं गल, ठीक है? ते वीरे मैनूं ना ऐ दसो, आ ब्याह जा कराउणा जरूरी हुंदा? होर बहुत जरूरी हुंदा, तेरा ही बस छे छेती ब्याह कर दांगे हुण। लै वीरे मैं नहीं कराउणी ब्याह। लै है देख, मैं नहीं कराउंदी ब्याह, नाले पहलां मम्मी ने नहीं कराया होऊ, नाले तेरी भाभी ने नहीं कराया हूँ, है? वीरे, मम्मी ते भाभी ते इत्थे व्याह करवा के आईयां ने, ओ तां ही इत्थे रही जांदियां ने, हुण अपने घरों व्याह करवा के तां भूआ गए ने, हुण तुसीं आप ही देख लो किन्ना टाइम हो गया उहनां नूं इत्थे आया नूं, मुड़ के आयो ही नहीं हैगे। एवें वीरे व्याह करवा के ना मेथों भी नहीं आया जाया करना हैगा, मैं नहीं करवाउणा हैगा व्याह। ओहो कमलीए, व्याह तां करवाउणा ही पैंदा, तूं आप सोच, भला जे मम्मी ब्याह ना कराउंदी है तो फिर आपा भैन भाई किवें होंदे, है? मैनू तो यह लगता भी औरत की जिंदगी वो तां बनी है कि वह अगे रिश्ते जोड़ सके। चल तेरी नहीं समझ होनी गल, फड़ा दे आपकी भाभी नूं, मान दूगी भांडे हो। ठीक है वीरे। भूआ पता नहीं क्यों नहीं आई। ਭੈਣੇ ਓ ਭੈਣੇ, ਕੀ ਹੈ ਦੱਸ ਵੀ ਦੇ, ਹੈ ਕਮਲੀ ਮੈਨੂੰ ਵੀ ਰਵਾਏਂਗੀ ਹੁਣ? ਉਹ ਤਾਂ ਹੀ ਤਾਂ ਮੈਂ ਤੈਨੂੰ ਰੋਣ ਸੂਰਤ ਕਹਿਣਾ ਹੁੰਦਾ, ਜਿੱਦਾਂ ਵਿਆਹ ਕੇ ਤੋਰੀ ਸੀ ਉਦਣ ਵੀ ਰੋ ਕੇ ਆਈ ਸੀ, ਹੁਣ ਜਿੰਨੀ ਵਾਰ ਵੀ ਮੈਂ ਆਉਣਾ ਨਾ ਘਰੇ ਉਦੋਂ ਵੀ ਤੂੰ ਰੋਣੀ ਹੈ, ਕੋਈ ਚੰਗੀ ਗੱਲ ਥੋੜ੍ਹਾ ਤੇਰੀ? ਵੀਰੇ ਸੋਰੀ, ਉਹੀ ਅੱਖਾਂ 'ਚ ਹੰਝੂ ਆ ਜਾਂਦੇ ਨੇ, ਨਾਲੇ ਹੱਸੀ ਜਾਂਦੀ ਆ ਨਾਲੇ ਅੱਖਾਂ 'ਚ ਹੰਝੂ ਨੇ। ਵੀਰੇ ਇਹਨੂੰ ਤਾਂ ਖੁਸ਼ੀ ਦੇ ਹੰਝੂ ਕਹਿੰਦੇ ਨੇ, ਜਦੋਂ ਭੈਣ ਦੇ ਘਰ ਉਹਦਾ ਭਰਾ ਆਉਂਦਾ ਨਾ ਤਾਂ ਭੈਣ ਲਈ ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਓਹੋ ਮੇਰੀ ਰਾਣੀ ਭੈਣ, ਹੈਂ
फेती खड़ी रहेंगी। वो बस आ जाओ मेरे। चल आ आ भाई वीर घरे आवे ओदे सागन मनावे रोईदा नहीं हुंदा। सत श्री अकाल जी। सत श्री अकाल भाई। ऐमे नहीं रोईदा हुंदा कमली, तैनू इत्थे की चीज दी घाट है, आ जा भाई ओथे ही राह च खड़ा ले। ओ बस मोए वाला करदी है मसी। हुंदा ही है भाई भैणा भाइयां दा। हो ठीक हो? ठीक है भाई, तू दस ओथे सारे खैर सुख है? हाँ जी सारे वधिया। तेरी फसल बाड़ी सारा कुछ ठीक ठाक है? सारा कुछ वधिया जी। चल वधिया कीता भाई, गेड़ा मार ले। भाई नहीं ना ओह ना माड़ा शहर गए सीगे। वीरे तुसी बैठो, मैं थोड़ी ली चाह बना के ले आनी। ओ नहीं नहीं पापी, तुसी बैठो गल्ला मारो वीरे नाल, आज चाह मैं बनाऊंगी। तुसी बाड़ा ज्यादा मिस करी जांदे छे ना वीरे नू। वीरे सत श्री अकाल। सत श्री अकाल। आज चाह मैं बनाऊंगी, ते मिठा थोड़ा घट ही रखना। मैं आया एक मिनट। कमली जी होर सुनाओ वीरे, घरे किवें ने सारे? पिंड सुख शांति है? हाँ हाँ भाई, घरे भी सारे वधिया ते पिंड च भी सुख शांति है। त्योहारां दे दिन ने, इन्हां दा वी भाई सरदा नहीं हैगा। चुप करके केड़िया गचक केड़िया रेवड़ियां, एवें ना बाले हो करया करो। मची पई तेरी नूह दा संधारा नहीं आया। भाग गया संधारे, इथे संधारा सवाद ही खे। ये आ जानी ने तपाउण, ਆਈ ਨਹੀਂ ਚੁੱਪ ਕਰਕੇ ਇਹਦਾ ਕੁਛ ਪਾਤਾ ਲੈ ਜੀਏ, ਇਹ ਉਦੋਂ ਦੁੱਖ ਦਿੰਦੀਆਂ ਨੇਗੀਆਂ ਰੋਟੀਆਂ ਲੱਗੀਆਂ। ਵੀਰੇ ਐਤਕੀ ਤਾਂ ਤੁਸੀਂ ਲੇਟ ਹੀ ਹੋ ਗਏ। ਓਏ ਮੈਂ ਕਾਹਨੂੰ ਆਉਣਾ ਸੀ ਭੈਣੇ, ਮੈਂ ਤਾਂ ਇੱਧਰ ਆਇਆ ਹੋਇਆ ਸੀ ਕੰਮ। ਪੁੱਛ ਨਾ ਭਾਈ, ਬਸ ਇਹ ਵੀ ਬਾਹਲਾ ਲਹੂ ਪੀਂਦੀਆਂ ਨੇ, ਝੂਠੇ ਦੇ ਘਰ ਥਾਈ ਜਾਂਦੀਆਂ ਨੇ। ਲੈ ਦੇ ਇਹਨਾਂ ਨੂੰ ਸੰਧਾਰਾ, ਅੱਗੇ ਸੰਧਾਰਾ ਖਵਾ, ਦਿਓ ਗੱਚ ਕਰੋੜੀਆਂ। ਭਾਈ ਇਹ ਵੀ ਬਹੁਤ ਠਿੱਠ ਕਰਦੀਆਂ ਨੇ। ਮਾਸੀ ਗਲਤੀ ਤਾਂ ਮੈਥੋਂ ਹੋ ਗਈ, ਮੇਰਾ ਤਾਂ ਯਾਦ ਹੀ ਨਹੀਂ ਰਿਹਾ ਹੈਗਾ। ਨਹੀਂ ਪੁੱਤ, ਗਲਤੀ ਇਕੱਲੀ ਤੇਥੋਂ ਨਹੀਂ ਹੋਈ, ਗਲਤੀ ਤਾਂ ਮੈਥੋਂ ਵੀ ਹੋ ਗਈ। ਨਹੀਂ ਤਾਂ ਮੈਂ ਸ਼ਿਵ ਤੋਂ ਮੰਗਾ ਲੈਣਾ ਸੀ ਕੁਛ ਨਾ ਕੁਛ। ਮੈਂ ਸੋਚਿਆ ਇੰਨਾ ਵੀ ਫਿਰ ਬੇਹੱਦ ਪਿਆ, ਕੌਣ ਖਾਊਗਾ ਇੱਥੇ, ਟੱਬਰ ਛੋਟਾ ਹੈਗਾ, ਅਤੇ ਮੈਂ ਸੰਧਾਰਾ ਤਾਂ ਇਹਦੇ ਪੇਕੇ ਤੋਂ ਆਉਣ ਵਾਲਾ ਹੀ ਆ। ਮੈਂ ਵੀ ਗਲਤੀ ਕਰ ਗਈ, ਉਹ ਤਾਂ ਮੈਂ ਦੁਬਾਰੇ ਆਉਣਾ ਸੀਗਾ ਜੀ, ਮੈਂ ਤਾਂ ਕੰਮ ਆਇਆ ਸੀਗਾ, ਮੈਨੂੰ ਕੀ ਪਤਾ ਸੀਗਾ ਵੀ ਉਹ ਆ ਜੂਗੀ ਟਾਈਮ 'ਤੇ। ਚੱਲ ਕੋਈ ਨਾ ਕੋਈ ਨਾ, ਇੱਥੇ ਕਿਹੜਾ ਕਾਸੇ ਦਾ ਘੱਟ ਹੈਗਾ, ਕੋਈ ਗੱਲ ਨਹੀਂ, ਮੈਂ ਆਥਣੇ ਮੰਗਾ ਲੂੰਗੀ ਸਿਰ ਤੋਂ ਸਮਾਨ। ਬਸ ਦੇ ਘਰਾਂ 'ਚ ਤਾਂ ਘੱਟੇ ਕਾਹਦੇ ਹੁੰਦੇ ਨੇ ਜੀ। ਹਾਂ ਹੀ ਤਾਂ ਮੈਂ ਕਿਹਾ ਸੀ, ਮੈਂ ਫਿਰ ਫਾਲਤੂ ਸਮਾਨ ਲੈ ਕੇ ਆਉਂਦੇ ਨੇ, ਫਿਰ ਸਿੜਦੀ ਫਿਰਦੀ ਰਹਿੰਦੀ ਆ ਪਸ਼ੂਆਂ ਦੀਆਂ ਖੋਲੀਆਂ 'ਚ। ਨਾ ਮੈਂ ਕਦੋਂ ਕਿਹਾ ਪੁੱਤ ਵੀ ਕੁਛ ਹੋਇਆ, ਲੈ ਹੈ ਮੇਰੀ ਧੀ, ਮੈਂ ਕਦੋਂ ਕਿਹਾ। ਕੋਈ ਨਾ ਲੈ ਭਾਈ, ਮੈਂ ਲਿਆਉਂਦੀ ਹਾਂ ਚਾਹ, ਉਹਦਾ ਤਾਂ ਕੁੜੀ ਦਾ ਹੀ ਨਹੀਂ ਪਤਾ, ਚੁੱਲ੍ਹੇ ਧੀਆਂ ਬਾਲਦੇ ਸਾਰੀ ਚਾਹ। ਮਾਫ਼ ਕਰਦੀ ਮੈਨੂੰ ਭੈਣੇ, ਮੇਰੇ ਕਰਕੇ ਤੈਨੂੰ ਸੁਣਨਾ ਪਿਆ, ਹੋਰ ਪਤਾ ਨਹੀਂ ਕਿੰਨਾ ਕੁ ਸੁਣਾਊਗੀ ਮਾਸੀ। ਮੇਰੇ ਤਾਂ ਨਾ ਸੱਚੀ ਯਾਦ ਨਹੀਂ ਰਿਹਾ ਹੈਗਾ। ਨਹੀਂ ਮੈਂ ਕੁਛ ਨਾ ਕੁਛ ਲੈ ਕੇ ਆਉਂਦਾ, ਮੈਂ ਕੰਮ ਆਇਆ ਸੀਗਾ, ਭਾਵੇਂ ਮਾਸੀ ਯਕੀਨ ਕਰੇ ਜਾਂ ਨਾ ਕਰੇ ਮੇਰੀ ਗੱਲ 'ਤੇ। ਬਸ ਚੇਤੇ ਹੀ ਭੁੱਲ ਗਿਆ ਮੈਨੂੰ, ਪਤਾ ਗੱਲ ਕੀ ਆ, ਮੈਨੂੰ ਚਾਈ ਇੰਨਾ ਸੀਗਾ, ਮੈਥੋਂ ਭੈਣ ਦੇ ਬੂਹੇ ਮੂਹਰ ਦੀ ਲੰਘਿਆ ਹੀ ਨਹੀਂ ਗਿਆ। ਕੋਈ ਨਹੀਂ ਵੀਰੇ, ਫਿਰ ਕੀ ਹੋਇਆ ਜੇ ਤੁਹਾਨੂੰ ਚੇਤੇ ਨਹੀਂ ਰਿਹਾ? ਮੇਰੇ ਭਾਵੇਂ ਤਾਂ ਤੁਸੀਂ ਖਾਲੀ ਹੱਥ ਆ ਜਾਇਆ ਕਰੋ, ਮੈਂ ਤਾਂ ਤੁਹਾਨੂੰ ਦੇਖ ਕੇ ਹੀ ਰੱਜ ਜਾਂਦੀ ਹਾਂ। ਨਾਲੇ ਆ ਭੈਣਾਂ ਨੂੰ ਕਿਹੜਾ ਕਚਕਾ ਰਿਓੜਿਆ ਦੀ ਭੁੱਖ ਹੁੰਦੀ ਹੈ, ਭੈਣਾਂ ਨੂੰ ਤਾਂ ਬਸ ਦੀਦ ਦੀ ਭੁੱਖ ਹੁੰਦੀ ਹੈ। ਹੈ ਕਮਲੀ, ਭੈਣਾਂ ਨੂੰ ਤਾਂ ਮੰਨਿਆ ਵੀ ਭਾਈਆਂ ਦੀ ਦੀਦ ਦੀ ਭੁੱਖ ਹੁੰਦੀ ਹੈ, ਪਰ ਨਾ ਆਹ ਰਿਸ਼ਤਿਆਂ 'ਚ ਆ ਸਮਾਜ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ ਭੈਣੇ, ਤੈਨੂੰ ਪਤਾ ਹੀ ਹੈ। ਕੋਈ ਨਾ ਵੀਰੇ, ਤੁਸੀਂ ਉਹੀ ਨਾ ਟੈਨਸ਼ਨ ਲਈ ਆਇਆ ਕਰੋ, ਨਾਲੇ ਕੋਈ ਨਾ ਮੰਮੀ ਜੀ ਤਾਂ ਨਾ ਬਸ ਐਵੇਂ ਹੀ ਨੇ ਸੁਭਾਅ ਦੇ, ਉਹ ਦਿਲੋਂ ਨਹੀਂ ਐਵੇਂ ਕੁਛ ਬੋਲਦੇ ਹੈਗੇ, ਮੈਂ ਉਹਨਾਂ ਨੂੰ ਸਾਂਭ ਲਵਾਂਗੀ, ਤੁਸੀਂ ਫਿਕਰ ਨਾ ਕਰੋ। ਬਸ ਮੈਨੂੰ ਤਾਂ ਤੇਰੀ ਹੈ ਟੈਨਸ਼ਨ ਹੈ, ਠੀਕ ਹੈ।
चल मम्मी जी चल। आ गई याद? मम्मी माफ कर दो, वीरे नाल गल करदी करदी नूं ना चेती नहीं रहा भी थोनू चाह देनी है। भुल तां मैं गई भाई, तेरा भाई आया सी ना। ओहो लै दस, तू तां संधारा कढ के सांभण लग गई। ओह फिर पीपियां च पाया समान, किन्ना टाइम लग गया। चाह दा चेता तां भुलना ही सी, नाले फिर सस दा कित्थे चेता आउंदा जो भरा आया सी। मम्मी जी वीरा कह के तो गया सी भी मैं भुल गया। आहो भाई जो इन्नी क गल ना सरजे, हिंग ना फटकड़ी लगे, होर की चाहिए? अच्छा फड़ौनी है के सरजूगा? हलो मम्मी चा। बड़ी आई पेके आली। हेलो फड़ो जी दूध। पातियां फिर लाथियां है? हाँ जी। की गल तैनी पीना? गर्म सी ना दूध, मैं क्या ठंडा हो लूं दो फिर पी लूंगी। गल तो कोई होर है, अज तक तो कदे होया नहीं है। नहीं जी गल की होनी है, कोई गल ही नहीं है। अच्छा मेरे तो कोई नहीं, हूँ तू दस दे गल। गल तो कोई नहीं है जी। गल तो कोई हैगी है, बस तू मैनू दस नहीं रही। सच सच दस गल की है। पहले तुसी वादा करो तुसी बेबे नू कुछ नहीं पूछोगे। एवें दी की गल? गल ही कुछ एवें दी है। दस सीर तक की गल है? अज फतेह वीरा आया सी ते उन्हां नूं चेते नहीं रहा संधारा देना। बेबे ने गल्ला गल्ला च वीरे नूं इन्ना कुछ सुनाया, वीरे दी बेइज्जती करी। बेइज्जती? वो भी फतेह दी? मां ही किवें भुल गई भी मेरा ते फतेह दा रिश्ता की है। बेबे तां इह वी भुल गए जी कि फतेह वीरे ते किन्नियां जिम्मेवारियां ने। फिर की होया जे वीरा मेरा संधारा भुलिया आ? थोनू पता वीरा भरिया अखा नाल गया ते मेथों ये चलिया भी नहीं गया। हुण तुसी ओ दसो कि ये बेबे ने सही किता? की गल हुण तुसी भी नहीं कुछ बोल दे? बेबे ने ये बिल्कुल गलत किया। की बोला मैं, भला जवाकों तो कोई कुट के भी समझा दिंदा, सियाणे दे घोल के गले च कौन पावे, कौन समझावे भी तुसी इत्थे गलत हो। सरासर गलत किया, नहीं करना चाहिंदा सी बेबे नूं एवें। कल नूं अपनी छोटी दा विआह हो, भला जे मेरे नाल कोई एवें करूं मैं चल लूं? कोई नहीं तू रो ना, हूं मैं करूंगा आप ही फतेह नाल गल, जे लोड़ पई तां मैं हाथ जोड़ के तो माफी भी मांग लूं। वो समझदार है, वो समझ जूगा। ठीक है जी माफी तो ना मंगियो पर तुसी गल जरूर कर लो एक बारी। कोई ना जे आपदी गलती होवे ना बंदे नूं पता लग जे उन्हूं रिश्ता टुटन की वेट नहीं करनी चाहिए, आप ही पहले जाके सुधार लेनी चाहिए है। ठीक है चल पी हूँ दुध तू।
आप तैयार हो? बावे आमा पुत सवेरे सवेरे किधर चलिया? मैं ना वो दोस्त नहीं मेरा बाबलू। अच्छा अज ना जन्मदिन है, उन्हें बेचारे ने स्पेशल मैनु फोन करके बुलाया। वो कहना कॉलेज टाइम तो बाद आपा भाई कदे इकट्ठी नहीं होए, कहना मैं सारे मुंडे नु फोन करिया अज दी पार्टी कहना मेरे सिर आए, कहना तुसी सारे जाने आ जाओ, तां करके बेबी मैं सवेरे सवेरे तैयार होके जा रहा। पुत रोटी तो खांदा जा। मां रोटी दी तां जे सच पुछे ना मैनु जमी भुख नहीं हैगी, जदों दा उहने मैनु फोन करिया ना वी अज आपां सारे मुंडे इकट्ठे हो रहे हां, मैं तां सौण लगे जमी भुख मर गई मेरी तां। हुण मन तां बस इसे गल दा चा वी असीं इकट्ठे होवांगे इंजॉय करांगे इनियां पुरानियां साडियां यादां ने। मां अज असीं इकट्ठे हो के ना रल मिल के उहनां नूं ताज़ा करांगे, रोटी दी टेंशन ना लै मां, तां रोटी तां मैं उत्थे जा के आप ही खा लूंगा। चंगा तू आप खा रोटी याद ना लै चल पुत, मेरी रोटी की फिक्र पै जांदी है तैनूं, मैं तां रोटी आपे खा लूंगी, चल तू जाया कोई ना। जी सदके जा, पर ध्यान रखी कोई उल्टा सीधा ना खा ली फिर पेट खराब हो जाए। ओ कोई ना मां, मैनूं ना तू हजे भी न्याणी समझदी आ, मैं जो कुछ भी खाऊंगा ना देख के खाऊंगा, ऐवें ना फिक्र करया कर मेरी तू। पुत मामा लई ना बच्चा किड्डा ही वड्डा हो जाए न्याणा ही हुंदा है। कोई ना मैं देख के खा लूं की खाना पीना, नाले टाइम ना आ जाऊंगा। चंगा जा मेरा। चंगा मां। मां मैं हुण तैनूं की दसां मैं कित्थे जा रहा, जिहड़े दिल दे विच तू दर्द लुकोई बैठी है ना मैं तां उह पता करने चाहुंदा, उह दर्द आखर तैनूं मिले किवें दित्ते कि नहीं। जदों उस दिन मैं नानके जाण दी गल कर रहा सी तेरे नाल तू तुरता पई सी, पर जिहड़ा पैर पिछों पट लिया ना वो नहीं समझ लग रहा मैनूं कि क्यों पट्टिया सी तैं। ये सारिया गल्लां दे राज हुण मैनूं नानके पिंड जाके पता लगन। और मामी जी तुसी ठीक हो जी? ओह ठीक है भाई। तुसी सिबरे काम कर? बहुत वधिया बहुत वधिया। चलो तू दस। बहुत वधिया भाई ठीक है? हाँ जी हाँ जी हाँ जी। मम्मी तां ना जी सारा दिन बस थोड़ी गल्लां करदी रहिंदी आ, कहिंदी मेरा तां मेरी भाभी ना इन्ना ज़्यादा मोह आ जिवें दो सकियां भैणां दा हुंदा। कदे कदे ना उहनां दा थोनू याद करके चित काले जिहा पई जांदा हुंदा। चंगा भाई ਅਸੀਂ ਇਹ ਗੱਲਾਂ ਨਾ ਕਰ, ਮੇਰਾ ਤਾਂ ਆਪ ਚਿੱਤ ਕਾਲੇ ਪੈਣ ਲੱਗ ਜਾਂਦਾ। ਉਹ ਲੈ ਉਹ ਪਤਾ ਕੀ ਹੈ ਬਾਈ ਮੈਂ ਦੱਸਦਾ, ਮੰਮੀ ਦਾ ਨਾ ਬੀ ਪੀ ਕਰਕੇ ਉਈ ਕਦੇ ਐਂ ਹੋ ਜਾਂਦੀ ਹੈ ਕਦੇ ਐਂ ਹੋ ਜਾਂਦੀ ਹੈ। ਤੂੰ ਸੁਣਾ ਭੂਆ ਵਾਲਿਆ ਕਿਵੇਂ ਹੈ ਤੂੰ? ਮੈਂ ਠੀਕ ਹੈ ਮਾਮੇ ਵਾਲਿਆ, ਤੂੰ ਠੀਕ ਹੈ? ਮੈਂ ਤਾਂ ਠੀਕ ਹਾਂ, ਕਿੰਨੇ ਟਾਈਮ ਬਾਅਦ ਗੇੜਾ ਮਾਰਿਆ, ਨਾਲੇ ਤੂੰ ਇਕੱਲਾ ਕਿਉਂ ਆ ਗਿਆ? ਭੂਆ ਕਿੱਥੇ ਆ? ਓਏ ਭੂਆ ਨੂੰ ਤਾਂ ਤੇਰੀ ਨੂੰ ਬਾਈ ਮੈਂ ਦੱਸ ਕੀ ਨਹੀਂ ਆਇਆ, ਮੇਰੀ ਗੱਲ ਤਾਂ ਨਹੀਂ ਆਇਆ। ਮੈਨੂੰ ਤਾਂ ਇਹ ਸੀਗਾ ਵੀ ਪਹਿਲਾਂ ਮੈਂ ਤਾਂ ਮਿਲਾਂ ਤੁਹਾਨੂੰ ਯਾਰ, ਪਤਾ ਨਹੀਂ ਬਾਈ ਤੁਸੀਂ ਮੇਰੇ ਨਾਲ ਕਿਹੋ ਜਿਹਾ ਬਿਹੇਵ ਕਰੋਗੇ। ਬਿਹੇਵ ਵਾਲੀ ਪਹਿਲਾਂ ਕੀ ਗੱਲ ਆ, ਤੂੰ ਤਾਂ ਉਹੀ ਸੋਚੀ ਜਾਂਦਾ, ਹੁਣ ਕਿਹੜਾ ਮਿਲ ਲਿਆ ਤੂੰ, ਐਂ ਤਾਂ ਬਗਾਨਿਆਂ ਵਾਂਗੂ ਬੈਠਾ, ਖੜਾ ਹੋ ਹੁਣ ਸੁਣਾ ਉਹ ਕਿਵੇਂ ਆ ਭੂਆ ਵਾਲਿਆ? ਉਹ ਕਿਵੇਂ ਆ ਮਾਮੇ ਵਾਲਿਆ? ਉਹ ਮੈਂ ਵਧੀਆ। ਨਹੀਂ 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 ਐਂ ਮਿਲੀਦਾ ਹੁੰਦਾ ਕਰਦੇ ਸੀ ਜਦੋਂ ਆ ਮੋੜਦੇ ਤੂੰ ਤਿਲਕੇ ਡਿੱਗਿਆ ਸੀ ਭੁੱਲ ਗਿਆ? ਥੋੜਾ ਥੋੜਾ ਚੱਲ ਨੱਕੜ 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 ਜਿਆਦਾ ਓਏ ਓ ਬਾਈ ਜਿਆਦਾ ਯਾਰ ਓ ਬਾਈ ਹਨਾ ਛੋਟੇ ਛੋਟੇ ਜਿਹੇ ਹੁੰਦੇ ਸੀ ਕਾਸ਼ਨੀਆਂ ਜਿਹੇ ਹੁੰਦੀਆਂ ਸੀ ਹਨਾ ਇੱਥੇ ਪਾਪਾ ਪ੍ਰਸੀਨ ਵੱਢਿਆ ਕਰਦਾ ਸੀ ਤੂੰ ਉਹਦੇ ਮੋਢਿਆਂ ਤੇ ਮੈਂ ਉਹਦੇ ਭਰੀ ਟੇਕ ਦਿੰਦਾ ਹੁੰਦਾ ਸੀ ਜਿਆਦਾ ਬਾਈ ਉਹ ਸਾਰਾ ਬਾਈ ਯਾਦ ਨਹੀਂ ਯਾਰ ਉਹ ਵੀ ਕੀ ਦਿਨ ਸੀ ਬਾਈ ਇੱਥੇ ਇੰਨੀਆਂ ਬੇਰੀਆਂ ਜਿਹੀਆਂ ਹੁੰਦੀਆਂ ਸੀ ਯਾਰ ਉਹ ਸਾਰੀਆਂ ਵੱਢਤੀਆਂ ਬਾਈ ਦੇਖ ਲੈ ਬਾਈ ਆਪਾਂ ਕਿੰਨੇ ਬੇਰ ਖਾਂਦੇ ਰਹੇ ਯਾਰ ਹਨਾ ਸਹੀ ਗੱਲ ਹੈ ਬਾਈ ਬਚਪਨ ਤਾਂ ਬਾਈ ਬਚਪਨ ਹੀ ਸੀ ਆਪਣਾ ਯਾਰ ਓ ਬਾਈ ਬਸ ਨਾ
ਜਿਹੜੀ ਜ਼ਿੰਦਗੀ ਦੇ ਆਈ ਰੁਝੇਵੇਂ ਹੁੰਦੇ ਨੇ ਉਹਨਾਂ 'ਚ ਬਚਪਨ ਦਾ ਪਤਾ ਨਹੀਂ ਕਿੱਥੇ ਰਹਿ ਜਾਂਦਾ ਯਾਰ, ਹੈ ਨਾ? ਪਰ ਬਾਈ ਤਾਂ ਬਾਲਾ ਵਧੀਆ ਕੀਤਾ, ਹੈ ਤੂੰ ਆ ਗਿਆ, ਹੁਣ ਦੇਖੀ ਮੈਂ ਵੀ ਆਊਂਗਾ। ਹਾਂ ਬਾਈ, ਮੈਂ ਤਾਂ ਹੀ ਤਾਂ ਆਇਆ ਯਾਰ ਵੀ ਆਪਾਂ ਛੋਟੇ ਹੁੰਦੇ ਤਾਂ ਬੜੇ ਇਕੱਠੇ ਰਹੇ ਹੁੰਦੇ, ਪਰ ਜਦੋਂ ਦੇ ਬਾਈ ਆਪਾਂ ਵੱਡੇ ਹੋਏ ਹਾਂ ਆਪਾਂ ਯਾਰ ਮਿਲੀ ਨਹੀਂ ਹੈਗੇ। ਚੱਲ ਕੋਈ ਨਾ ਬਾਈ, ਮੈਂ ਆਊਂਗਾ, ਠੀਕ ਆ? ਤੂੰ ਭੂਆ ਨੂੰ ਦੱਸ ਦੇ, ਠੀਕ ਹੈ? ਹਾਂ ਬਾਈ, ਆਪਾਂ ਨਾ ਭੂਆ ਨੂੰ ਤੇਰੀ ਨੂੰ ਸਰਪ੍ਰਾਈਜ਼ ਦੇਵਾਂਗੇ। ਅੱਛਾ, ਦੱਸਦਾ ਨਹੀਂ? ਦੱਸਦਾ ਨਹੀਂ ਬਾਈ ਮੈਂ। ਦੇਖੀ ਬਾਈ, ਜਦੋਂ ਮੈਨੂੰ ਦੇਖੂਗੀ ਨਾ ਬਾਹਰ, ਤੂੰ ਨਾ ਖੋਲੀ, ਉਹਨੂੰ ਖੋਲਣ ਵਾਸਤੇ ਭੇਜੀ, ਠੀਕ ਆ? ਜਦੋਂ ਉਹ ਦੇਖੂਗੀ ਨਾ, ਦੇਖੀ ਚੌ ਚੜਾ ਲੂਗੀ, ਇਹ ਨਹੀਂ ਪਤਾ ਕਮਲੀ ਰੋਏ ਪਵੇ। ਚੱਲ ਕੋਈ ਨਾ ਭਾਈ, ਓਏ ਬਾਈ ਆਇਓ ਜ਼ਰੂਰ ਬਾਈ ਤੁਸੀਂ, ਹੈ ਬਾਈ ਪੱਕਾ? ਹਾਂ ਬਾਈ। ਬੱਲੇ ਬੱਲੇ ਬੱਲੇ, ਆ ਅੱਜ ਮੇਰੇ ਪੁੱਤ ਨੂੰ ਕੀ ਚੜਿਆ ਗਾ, ਸਫਾਈਆਂ ਕਰਦਾ ਕਿਧਰੇ, ਆਦ ਨਾ ਜਗਾਦ ਤੂੰ ਤਾਂ ਅੱਜ ਕਿਵੇਂ ਲੱਗੇ ਪਿਆ? ਮਾਂ ਅੱਜ ਤਾਂ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ, ਸਾਰੇ ਘਰ ਨੂੰ ਅੱਜ ਤਾਂ ਮੈਂ ਸਜਾ ਦੇਣਾ, ਸਾਫ਼ ਸਫਾਈਆਂ ਕਰਕੇ ਨਾ ਘਰ ਨੂੰ ਮੈਂ ਚਮਕਾ ਦੇਣਾ ਮਾਂ ਅੱਜ ਤਾਂ ਮੈਂ। ਲੈ ਮੇਰਾ ਕਮਲਾ ਪੁੱਤ, ਤੂੰ ਮੈਨੂੰ ਐਂ ਤਾਂ ਦੱਸ ਦੇ ਵੀ ਖੁਸ਼ੀ ਕੀ ਹੈ? ਦੱਸੂਗਾ ਬੇਬੇ, ਸਬਰ ਤਾਂ ਕਰ ਲੈ, ਪਹਿਲਾਂ ਤੂੰ ਇਹ ਦੱਸ ਮੈਨੂੰ ਤੂੰ ਕਿੱਧਰ ਚੱਲੀ ਬਈ, ਚੱਕ ਕੇ ਲਫਾਫਾ ਚਾਹੇ। ਦੇ ਪੁੱਤ, ਮੈਂ ਕਿੱਥੇ ਜਾਣਾ, ਮੈਂ ਤਾਂ ਪਿਲਸਣ ਲੈਣ ਚੱਲੀ ਆ। ਲੈ ਬੇਬੇ ਤੂੰ ਐ ਕਰ, ਪਹਿਲਾਂ ਤਾਂ ਮੈਂ ਨਾ ਬੈਠ ਹੋ ਰਹੀ। ਦੇ ਪੁੱਤ, ਬੈਠ ਤਾਂ ਜਾਂਦੀ ਆ, ਮੈਨੂੰ ਐਂ ਦੱਸ ਪਹਿਲਾਂ ਖੁਸ਼ੀ ਕੀ ਹੈਗੀ? ਖੁਸ਼ੀ ਵੀ ਬੇਬੇ ਦੱਸ ਦੂੰਗਾ, ਹਾਂ ਕਿਤੇ ਤੈਨੂੰ ਦੇਖਣ ਆਇਆ ਤਾਂ ਨਹੀਂ ਹੋਣਾ? ਬੇਬੇ ਜੇ ਮੈਨੂੰ ਕਿਸੇ ਦੇਖਣ ਵਾਲੇ ਨਾਲ ਹੁੰਦਾ ਨਾ, ਮੈਨੂੰ ਥੋੜ੍ਹੀ ਪਤਾ ਹੋਣਾ ਸੀ ਉਹ ਗੱਲ ਦਾ, ਮੇਰੇ ਤੋਂ ਪਹਿਲਾਂ ਤਾਂ ਤੈਨੂੰ ਪਤਾ ਹੋਣਾ ਸੀਗਾ। ਫਿਰ ਮੇਰੇ ਪੁੱਤ ਦੱਸ ਦੇ ਨਾ, ਤੂੰ ਆਪਦੀ ਮਾਂ ਤੋਂ ਚੋਰੀ ਰੱਖੇਗਾ? ਕੋਈ ਨਾ ਮਾਂ, ਦੱਸ ਦੂੰਗਾ, ਜਿਹੜੀ ਗੱਲ ਆ ਨਾ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ, ਇੱਕਦਮ ਨਹੀਂ ਤੈਨੂੰ ਦੱਸਦਾ ਮੈਂ, ਹੌਲੀ ਹੌਲੀ ਦੱਸੂੰਗਾ, ਕਦੇ ਮੈਂ ਇੱਕਦਮ ਤੈਨੂੰ ਦੱਸਤਾ, ਕਦੇ ਲੱਡੀ ਵੱਧ ਜਾਏ ਤੇਰਾ। ਬਾਬੇ ਪੁੱਤ, ਤੇਰੇ ਸਾਗਨ ਵਾਲੇ ਦਿਨ ਤੋਂ ਵੱਡੀ ਖੁਸ਼ੀ ਨਾ ਮੇਰੇ ਲਈ ਕੋਈ ਨਹੀਂ ਹੈਗੀ, ਮੇਰੇ ਲਈ ਤਾਂ ਉਹੀ ਸਭ ਤੋਂ ਵੱਡੀ ਖੁਸ਼ੀ ਦਾ ਦਿਨ ਹੈ, ਤੇ ਮੈਨੂੰ ਦੱਸ ਦੇ ਪੁੱਤ ਬਣ ਕੇ। ਕੋਈ ਨਾ ਮਾਂ, ਦੱਸ ਦਿੰਦਾ ਮੈਂ। ਮਾਂ ਮੈਨੂੰ ਐਂ ਦੱਸ, ਜੇ ਤੂੰ ਘੰਟਾ ਕੁ ਖੜ ਜਾਏ ਪੈਨਸ਼ਨ ਫੇਰ ਲਿਆ, ਇੰਨੀ ਤੈਨੂੰ ਕੀ ਕਾਹਲੀ ਹੋਈ ਪਈ ਹੈ? ਪੁੱਤ ਉੱਥੇ ਨਾ ਫਿਰ ਭੀੜ ਹੋ ਜਾਂਦੀ ਹੈਗੀ, ਮੈਨੂੰ ਤਾਂ ਸਾਰੇ 10 ਮਿੰਟ ਲੱਗਣਗੇ। ਚੱਲ ਐਂ ਕਰ ਬੇਬੇ, ਜੇ ਤੈਨੂੰ ਕਾਹਲੀ ਆ ਤੂੰ ਪੈਨਸ਼ਨ ਲਿਆ, ਹੋਰ ਜਾਂਦੀ ਰੋਏ ਮਿਲ ਜੂ ਪੈਨਸ਼ਨ, ਫੇਰ ਤਾਂ ਨਾ ਬਾਹਲੀ ਭੀੜ ਲੱਗ ਜਾਂਦੀ। ਚੱਲ ਕੋਈ ਨਾ, ਫਿਰ ਤੂੰ ਫਟਾਫਟ ਜਾ ਤੇ ਫਟਾਫਟ ਹੀ ਵਾਪਸ ਆ, ਠੀਕ ਹੈ? ਚੰਗਾ, ਫਿਰ ਦੱਸਦਾ ਨੀ ਮੈਨੂੰ ਖੁਸ਼ੀ ਦਿਖਾ, ਤੈਨੂੰ ਆ ਕੇ ਦੱਸਦਾ ਬੇਬੇ। ਚੰਗਾ ਤੂੰ ਨਹੀਂ ਦੱਸਦਾ ਮੈਂ, ਚੰਗਾ ਜਾ ਯਾ। ਹਾਂ ਇਹਨਾਂ ਨੇ ਤਿਆਰੀ ਕਿੱਧਰ ਦੀ ਖਿੱਚ ਲਈ, ਤਾਂ ਦੱਸਿਆ ਨਾ ਪੁੱਛਿਆ। ਸਿਆਣੇ ਸੱਚ ਹੀ ਕਹਿੰਦੇ ਨੇ ਵੀ ਠੰਡ 'ਚ ਬੰਦਾ ਨਿੱਘ 'ਚੋਂ ਅਤੇ ਬਾਹਰ ਜਾਣ ਲੱਗੇ ਤੀਵੀਂ ਘਰ 'ਚੋਂ ਕੱਢਣੀ ਸਭ ਤੋਂ ਜ਼ਿਆਦਾ ਔਖੇ ਨੇ, ਤਰਲੇ ਮਿਹਨਤੀ ਰਹਿ ਜਾਂਦੀਆਂ ਨੇ ਬੰਦੇ ਕੋਲੇ। ਸੀਰਤ, ਓ ਸੀਰਤ ਆ ਜਾ ਚੱਲੀਏ। ਚੱਲ ਸ਼ੁਕਰ ਹੈ, ਨਾ ਇੰਨਾ ਟਾਈਮ ਲਾਤਾ, ਉਹ ਮੰਮੀ ਵੀ ਆ ਗਈ। ਚੱਲ ਮੰਮੀ ਨੂੰ ਦੱਸ ਦੇਣੀ ਚੰਗੀ। ਲੈ ਭਾਈ ਤੁਸੀਂ ਕਿੱਧਰ ਤਿਆਰੀ ਕਰੀ? ਉਹ ਇੱਥੇ ਆ ਮਾਤਾ, ਜਾ ਕੇ ਆਉਣੇ ਆ ਬਸ ਕਿਤੇ। ਅੱਛਾ ਨਾਨਕੀ ਚੱਲੇ ਹੋ? ਨਾਨਕੀ ਚੱਲੀ ਹੋ? ਮੈਂ ਨਹੀਂ ਦੱਸਦਾ, ਅੱਜ ਦੱਸਦਾ ਹੀ ਨਹੀਂ ਮੈਂ ਤਾਂ। ਨਾ ਦੱਸ, ਤੂੰ ਦੱਸ ਦੇ ਕੁੜੇ ਕਿੱਥੇ ਜਾਂਦੇ। ਮਾਂ ਜੇ ਉਹ ਨਹੀਂ ਦੱਸਦੇ ਤਾਂ ਮੈਂ ਕਿੱਥੋਂ ਦੱਸ ਦਾਂਗੀ। ਹੁਣ ਦੱਸਦੇ ਨਹੀਂ ਕਿੱਥੇ ਚੱਲੇ ਹੋ, ਦੱਸ ਦੇ ਵੀਰ। ਓਏ ਆਕੜ ਜੂ ਆਕੜ ਜੂ ਇਹ। ਮਾਤਾ ਜਿੱਥੇ ਮੈਂ ਚੱਲਿਆ ਨਾ, ਜੇ ਤੈਨੂੰ ਮੈਂ ਦੱਸਤਾ ਦੇਖੀ ਤੇਰਾ ਕਾਲ ਕਾਲ ਖਿੜ ਜੂ। ਦੱਸ ਦੀਏ ਦੱਸ ਦੇ।
ਦੱਸ ਦਈਏ ਅਸੀਂ ਚੱਲਿਆ ਭੂਆ ਕੋਲ। ਪੁੱਟ ਗਈ ਕਿਸਮਤ ਜਿਹੜਾ ਤੈਨੂੰ ਜਨਮ ਦਿੱਤਾ। ਮਰ ਕਿਉਂ ਨਾ ਗਈ ਤੈਨੂੰ ਜੰਮਣ ਤੋਂ ਪਹਿਲਾਂ। ਬੇਬੇ ਐਵੇਂ ਕਾਹਤੋਂ ਗੁੱਸੇ ਹੋ ਗਈ, ਮੈਂ ਜਾਂ ਗਲਤ ਕੀ ਕਹਿਤਾ? ਬੇ ਹੋਰ ਕੀ ਕਰਾਂ, ਵੱਡਾ ਤੂੰ ਬਹਾਦਰੀ ਦਾ ਕੰਮ ਕਰਨ ਲੱਗਿਆ, ਤੈਨੂੰ ਸ਼ਾਬਾਸ਼ ਦੇਵਾਂ ਹਾਰਾ। ਉਹ ਬੇਬੇ ਗੁੱਸੇ ਕਾਹਤੋਂ ਹੁੰਦੀ ਹੈ, ਗਲਤ ਦੱਸ ਕੀ ਹੋ ਗਈ? ਬੇ ਉਹਨਾਂ ਦੀਆਂ ਕੀ ਪੁੱਛੇਗਾ ਤੂੰ ਮੈਥੋਂ, ਰਹਿਣ ਦੇ। ਬੇ ਉਹਦੀ ਚਾਲ ਚੱਲ ਗਈ, ਇਹ ਭੁੱਖਾ ਨੰਗਾ ਨੇ ਉਹ ਚਲਾਤੀ ਚਾਲ ਪਹਿਲਾਂ ਤੋਰਿਆ ਛੋਕਰਾ, ਮੈਂ ਤਾਂ ਉਹਦੀ ਸਮਝ ਗਈ ਸੀ ਬੇ, ਸਾਰੀਆਂ ਪੁੱਠੀਆਂ ਪੈ ਗਈਆਂ। ਮਾਤਾ ਮੈਂ ਸਮਝਿਆ ਨੀ ਕਿਹਦੀ ਚਾਲ ਚੱਲ ਗਈ, ਕਿਹੜਾ ਛੋਕਰਾ, ਕੀ ਕਹੀ ਜਾਂਦੀ ਆ ਤੂੰ? ਮੈਂ ਜਿਹੜਾ ਆਇਆ ਸੀ ਵੀ 150 ਦੇਣਗੇ, ਮੂੰਹ ਪੈ ਰਿਹਾ ਉਹਨਾਂ ਨੂੰ, ਹੁਣ ਪਤਾ ਨੀ ਕਿਹੜੀ ਫੂਕ ਮਾਰ ਗਿਆ ਤੇਰੇ ਕੰਨ ਚ, ਪਤਾ ਲੱਗ ਗਿਆ ਸੀ ਜਦੋਂ ਮੋਢੇ ਦਾ ਧਰ ਕੇ ਤੈਨੂੰ ਬਾਹਰੇ ਲੈ ਗਿਆ ਸੀ ਕੱਢ ਕੇ। ਉਹ ਨਹੀਂ ਨਹੀਂ ਬੇਬੇ ਤੂੰ ਗਲਤ ਸਮਝ ਗਈ, ਉਹ ਮੈਂ ਤਾਂ ਭੂਆ ਨਵੇਂ ਤਾਂ ਚੱਲਿਆ ਸੀ, ਮੈਨੂੰ ਤਾਂ ਭੂਆ ਦੀ ਯਾਦ ਆਈ ਜਾਂਦੀ ਸੀ, ਨਾਲੇ ਮੈਨੂੰ ਕੀ ਪਤਾ ਵੀ ਕਾਹਦੀ ਚਾਲ ਕਿਹੜੀ ਚਾਲ ਕਿਹੜੀ ਚਾਲ ਤੂੰ ਸਮਝ ਗਈ, ਨਾਲੇ ਉਹ ਭੂਆ ਦੇ ਮੁੰਡੇ ਨੂੰ ਤਾਂ ਉਹ ਮੇਰੇ ਮੋਢੇ ਦੇ ਹੱਥ ਧਰ ਕੇ ਤਾਂ ਲੈ ਗਿਆ ਸੀ ਵੀ ਅਸੀਂ ਆ ਖੇਤਾਂ 'ਚ ਘੁੰਮ ਕੇ ਪੁਰਾਣੀਆਂ ਯਾਦਾਂ ਤਾਜ਼ਾ ਕਰ ਲਈਆਂ। ਅੱਛਾ ਉਹ ਕਿਵੇਂ ਅਸੀਂ ਉੱਥੇ ਬਾਂਦਰ ਕਿੱਲਾ ਖੇਡਦੇ ਹੁੰਦੇ ਸੀ, ਕਿਵੇਂ ਅਸੀਂ ਇੱਕ ਦੂਜੇ ਨਾਲ ਫੜਨ ਬੜਾਈ ਖੇਡਦੇ ਸੀ, ਘੋੜਾ ਘੋੜਾ ਖੇਡਦੇ ਹੁੰਦੇ ਸੀ। ਬੇਬੇ ਇਹੋ ਜਿਹੀ ਕੋਈ ਗੱਲ ਨੀ, ਤੂੰ ਗਲਤ ਸਮਝ ਗਈ ਬੇਬੇ। ਟਿਕ ਜਾ ਵੱਡੀਆਂ ਆਇਆ ਯਾਦਾਂ ਵਾਲਾ, ਕਿਤੇ ਜਾਣ ਦੀ ਲੋੜ ਨੀ, ਟਿਕ ਕੇ ਬਹਿ ਜਾ ਇੱਥੇ, ਨਹੀਂ ਮੈਥੋਂ ਬੁਰਾ ਕੁਛ ਨੀ। ਨਹੀਂ ਨਹੀਂ ਬੇਬੇ ਇਹ ਤੂੰ ਗਲਤ ਕਰ ਰਹੀ ਆ, ਕਿਉਂ ਨਾ ਜਾਵਾਂ ਮੈਂ ਮੇਰੀ ਭੂਆ ਕੋਲ? ਜਾਵੇਂਗਾ, ਮੇਰਦਾ ਨੀ। ਨਾ ਮਾਂ ਜਾਊਂਗਾ ਮੈਂ ਤਾਂ। ਜਿਹੜਾ ਕਹਿਣੀ ਦੇ ਕਰਨੀ ਦਾ ਪੱਕਾ ਨਾ ਹੋਵੇ ਉਹ ਇਨਸਾਨ ਨਹੀਂ ਹੁੰਦਾ, ਪਰ ਦੋਸਤੋ ਤੁਹਾਡੇ ਪਿਆਰ ਦੇ ਸਦਕਾ ਅੱਜ ਅਸੀਂ ਕਹਿਣੀ ਦੇ ਕਰਨੀ ਦੇ ਪੱਕੇ ਹੋਏ ਹਾਂ, ਕਿਉਂਕਿ ਅੱਜ ਅਸੀਂ ਆਪਦੀ ਵੈਬ ਸੀਰੀਜ਼ ਦਾ ਪਹਿਲਾ ਪਾਰਟ ਅਪਲੋਡ ਕੀਤਾ, ਤੁਹਾਡੇ ਰੂਬਰੂ ਕੀਤਾ, ਅਤੇ ਸਾਨੂੰ ਉਮੀਦ ਹੈ ਕਿ ਉਹ ਐਪੀਸੋਡ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੋਊਗਾ। ਜੇ ਤੁਹਾਨੂੰ ਉਹ ਐਪੀਸੋਡ ਪਸੰਦ ਆਇਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਦੇ ਸੁਨੇਹੇ ਜ਼ਰੂਰ ਦਿਓ। ਕਹਿੰਦੇ ਨੇ ਜਦੋਂ ਸਾਨੂੰ ਪਿਆਰ ਦੀ ਵੱਧ ਉਮੀਦ ਹੋਵੇ ਨਾ ਤਾਂ ਬੰਦਾ ਮਿਹਨਤਾਂ ਵੀ ਵੱਧ ਕਰਦਾ, ਕਿਉਂਕਿ ਦੋਸਤੋ ਜੇ ਤੁਹਾਨੂੰ ਮੈਂ ਟਾਈਮ ਦੀ ਗੱਲ ਕਰਾਂ ਤਾਂ ਸਵੇਰ ਦੇ 5:28 ਹੋ ਗਏ ਨੇ ਅਤੇ ਮੇਰੀ ਪੂਰੀ ਟੀਮ ਜੀ ਜ਼ੋਰ ਲਾ ਕੇ ਮਿਹਨਤ ਕਰ ਰਹੀ ਸੀ ਇਹ ਸੀਰੀਜ਼ ਦਾ ਪਾਰਟ ਤਿਆਰ ਕਰਨ ਦੇ ਲਈ, ਕਿਉਂਕਿ ਕੁਛ ਕਾਰਨਾਂ ਕਰਕੇ ਪਹਿਲਾਂ ਸ਼ੂਟ ਮੁਕੰਮਲ ਨਹੀਂ ਹੋਇਆ ਸੀ, ਪਰ ਅਸੀਂ ਸੋਚਿਆ ਕਿ ਸਾਰੇ ਦੋਸਤਾਂ ਨੇ ਰਲ ਕੇ ਇੱਕ ਵਾਅਦਾ ਕੀਤਾ ਸੀ ਆਪਦੇ ਪਿਆਰਿਆਂ ਦੇ ਨਾਲ, ਆਪਦੇ ਵਿਊਅਰਸ ਦੇ ਨਾਲ, ਕਿ ਅਸੀਂ ਇਸ ਫਰਾਈਡੇ ਨੂੰ ਐਪੀਸੋਡ ਲੈ ਕੇ ਆਵਾਂਗੇ, ਤਾਂ ਹੀ ਦੋਸਤੋ ਅਸੀਂ ਨੇ ਮਿਲ ਕੇ ਮਿਹਨਤ ਕੀਤੀ ਅਤੇ ਤੁਹਾਡੇ ਰੂਬਰੂ ਕੀਤਾ ਇਹ ਐਪੀਸੋਡ। ਉਮੀਦ ਹੈ ਸਾਨੂੰ ਕਿ ਤੁਸੀਂ ਬਹੁਤ ਭਰਮਾ ਹੰਗਾਰਾ ਦਿਓਗੇ ਅਤੇ ਸਾਨੂੰ ਪਿਆਰ ਐਵੇਂ ਹੀ ਬਖਸ਼ਦੇ ਰਹੋਗੇ ਜਿਵੇਂ ਤੁਸੀਂ ਪਹਿਲਾਂ ਪਿਆਰ ਕਰਦੇ ਰਹੇ ਹੋ। ਦੋਸਤੋ ਇਹੀ ਉਮੀਦ ਦੇ ਨਾਲ ਸਤਿ ਸ਼੍ਰੀ ਅਕਾਲ ਜੀ, ਅਤੇ ਅਗਲਾ ਪਾਰਟ ਅਸੀਂ ਬਹੁਤ ਜਲਦੀ ਅਨਾਊਂਸ ਕਰਾਂਗੇ, ਜਿਵੇਂ ਤੁਹਾਡਾ ਪਿਆਰ ਵਰਸਦਾ ਰਹੂਗਾ ਉਵੇਂ ਹੀ ਐਪੀਸੋਡ ਆਉਂਦੇ ਰਹਿਣਗੇ। ਸ਼ੁਕਰੀਆ, ਜ਼ਿੰਦਗੀ ਜ਼ਿੰਦਾਬਾਦ।